मतलब सिंपल गल है कि इहदे विच नशे दा जिहड़ा हैगा नशा छोड़ो कमेटी ने जिहड़ी अपनी बनिया ने उन्होंने नाका जरूर लाया होया, बट जिहड़े बंदे दे नाल इह सारा विवाद होया वह नशा तस्कर नहीं हैगे, उन्हां दे नाल कोई नशे वाला एंगल नहीं सीगा, वह मसला हो रहा सी। ठीक है, वह पिंड च आउण दा परपज हो रहा, जाण दा परपज हो रहा, बाकी कमेटी जिवें गल करदी है आपां उह सारा विचार कर लैणा। मेडिकल प्रक्रिया विघन ना पाओ एना भाव तुम कहने भी उन्होंने मेडिकल भी हो जाए संस्कार भी हो जाए असि इतने बैठे रहे अटैच है गल बिलकुल नहीं अटैच जी नहीं जी मैं परिवार नु कह भी आपा मेडिकल प्रोसीजर जो कराइए जो नहीं जो ना जो नहीं होगा जी वो नहीं होगा प्रधान जी देखो जी आपा सारा बैठ के विचार कर लांगे साडा जेड़ा मैं सिंपल गल कह रहा जी एक हैगा जेड़ा सजा दवाउण वाला एंगल इस केस दे विच दो एंगल हो गए ने जी एक हैगा भी जे दोषी जिहदी डैथ हुई है जिहड़े अपने जगसीर दी डैथ हुई है उस चीज दा इंसाफ दवाउणा दोषियां नूं फड़ना मेडिकल करवाउणा वो सारा प्रोसैस आ गया जी। जिहड़ी गल रही आपां कंपनसेशन दी भी इन्ना कंपनसेशन जां सरकार अगे जो मंगा ने वह अड्ड गल है जी वह नाल चल पूगी। मैं थोनू संस्कार दी जिहड़ी गल कर रहे हो मैं उहदे लई कोई थोनू पुछ नहीं कर रहा ना मैं उहदे लई कह रहा जी वह थोड़ी जो कमेटी का जो पिंड वालिआं दा जो फैसला होगा सिर मत्थे है असीं नाल हां थोड़े कोई उहो जिहे च कोई समस्या नहीं है। गल मेरी एक मिनट सुन लिओ जी पोस्टमार्टम इज मेडिकल प्रोसीजर उहदे नाल थोनू उसे लाश नहीं हैंड ओवर कर रहे वह करके उत्थे मोर्चरी दे विच रख ली जाऊगी। वह सिर्फ यही है कि जिहड़े अक्यूज फड़े ने उन्हां खिलाफ असीं कोर्ट च जाणा है उत्थों रिमांड लैणे सब कुछ करना सानू सारे डॉक्यूमेंट साडा को मेडिकल प्रोसीजर है उहदे च चाहिए ने इहदे च तां इस संबंधी तां कोई नहीं तुसीं अपना जो कार्रवाई करना चाहुंदे हो करो असीं कोई रोकदे नहीं उस चीज़ दे विच जो थोड़ियां मंगां रखणियां रखो असीं सरकार तक असीं भी पहुंचा रहे हैं सवेर दा मैं भी यही कर रहा सब नूं पता ही है जी इत्थे जिहड़े बंदे तुसीं हुण आए हो सवेर तो रात तो जिन्ने भी इहदा भरा हैगा इहनां दा ते पिंड दे बंदे ने सब नूं पता उवें चल रहा जी इहदे विच कोई एक तरफा वाली गल नहीं कर रहा। मैं जो साडी कानूनन तौर ते पुलिस दा काम हैगा दोषी नूं सजा दवाउण दा काम हैगा मैं उहदे लई कह रहा भी साडी ओह चीज़ चली जाण दो बाकी जो चीज़ तुसीं करनी ओह करी चलो कोई चक्कर नहीं। इक मिनट कमेटी नाल मीटिंग करो उहनां दी तसल्ली करा दिओ उहदे बाद सानूं दस दिओ क्योंकि तुहानूं साफ कर दिओ कमेटी दा ही फैसला है जिन्ना चिर तजर्बेकार है सारे का कानूना का पता सानू ऐसे भी आप कानून नहीं जानते आह जिसे साडा मोर्चे शहीद किया प्रीतम सिंह मंडेर कलाल 21 तारीख ना 25 तारीख ना पोस्टमार्टम होया 21 तारीख का शहीद होया ऐ नहीं कि उदों तक 25 तक कोई पुलिस कार्रवाई रुकी रही है बंद हुई रही है सानू सारे कानूनों का पता है सानू एक मिनट पैर पैरा जड़ने सारे बंदियां दा 40-40 साल का हो गया इन्हां दा इन्हां मोर्चा च लड़दियां नू कोई सानू पढ़ाउण दी लोड़ नहीं मैनू लगता भी डीएसपी दी उन्नी उम्र नहीं होनी जिन्नी साल सानू लड़दियां नू हो गई। सो इस करके मैं बार बार कह रहा भी तुसीं उदों कमेटी गई है उहदी तसल्ली करा दिओ असीं दस्सदा कमेटी नूं आ जिहड़ी इत्थे स्टेज चल रही है इहदे च विघन नहीं पाउणा चाहिए। सो मैं सब तों पहलां तां बोलण तों पहलां मैं उह कमेटियां नूं सब तों पहलां तां जिहड़ी अपनी मानसा च घटना हुई है परमिंदर सिंह झोटे वाली उस तों बाद उत्थे मोर्चा लग्गिया उस तों बाद पिंड पिंड इह लहर बणी है भी भाई आप सड़कां ते आओ जे पिंडां नूं नशा मुक्त कराउणा ਇਹ ਪ੍ਰਸ਼ਾਸਨ ਤੋਂ ਜੇ ਤੁਸੀਂ ਝਾਕ ਰੱਖੋਗੇ ਸਰਕਾਰਾਂ ਤੋਂ ਝਾਕ ਰੱਖੋਗੇ ਇਹਨਾਂ ਨੇ ਤਾਂ ਇਹ ਆਪ ਵਿੱਚ ਸ਼ਾਮਲ ਹੈ ਤਸਕਰੀ ਦੇ ਵਿੱਚ ਤਿੰਨੇ ਸਰਕਾਰਾਂ ਸ਼ਾਮਲ ਹੈ ਇਸ ਕਰਕੇ ਇਹਨਾਂ ਤੋਂ ਝਾਕ ਨਾ ਰੱਖੋ ਜੇ ਆਪਦੇ ਮੁੰਡਿਆਂ ਨੂੰ ਬਚਾਉਣਾ ਤਾਂ ਆਪ ਆਓ ਮੂਹਰੇ। ਉਸ ਤੋਂ ਬਾਅਦ ਕਮੇਟੀਆਂ ਬਣੀਆਂ ਨੇ ਪਿੰਡ ਪਿੰਡ ਫੂਡ ਬਲਾਕ ਤਹਿਸੀਲ ਦੇ ਵਿੱਚ ਵੀ ਕਮੇਟੀਆਂ ਬਣੀਆਂ ਨੇ ਲਗਾਤਾਰ ਪਹਿਰਾ ਦੇ ਰਹੀਆਂ ਨੇ। ਮੈਂ ਸਭ ਤੋਂ ਪਹਿਲਾਂ ਉਹਨਾਂ ਨੂੰ ਜਿਨ੍ਹਾਂ ਨੇ ਇਹ ਕਮੇਟੀਆਂ ਦੇ ਵਿੱਚ ਮਹੀਨੇ ਤੋਂ ਲਗਾਤਾਰ ਉੱਥੇ ਪਹਿਰਾ ਦੇ ਕੇ ਡਿਊਟੀ ਨਿਭਾ ਰਹੇ ਹੈ ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਉਹਨਾਂ ਨੂੰ ਸਲਾਮ ਹੈ ਭਰਾਵੋ ਵੀ ਜੇ ਤੁਸੀਂ ਇਹ ਆਏ ਆ ਫੇਰ ਹੀ ਇਸ ਤਰੀਕੇ ਨਾਲ ਲਹਿਰ ਗਈ ਹੈ ਆਪਾਂ ਪਹਿਲਾਂ ਉਹ ਬਿਨਾਂ ਧਰਨੇ ਤੋਂ ਜਾਂ ਬਿਨਾਂ ਨਾਕੇ ਤੋਂ ਆਪਾਂ ਬਥੇਰੇ ਵਾਰੀ ਫੜਾਏ ਆ ਫੜਿਆ ਤੇ ਛਡਾਉਣ ਹੁਣ ਜਿਹੜਾ ਕਮੇਟੀਆਂ ਬਣ ਕੇ ਪਹਿਰੇ ਲੱਗਣ ਦੇ ਨਾਲ ਚੈਕਿੰਗ ਹੋਣ ਦੇ ਨਾਲ ਪੁੱਛ ਗਿੱਛ ਹੋਣ ਦੇ ਨਾਲ ਵੀ ਤੂੰ ਕਿਹੜੇ ਬੰਦਾ ਤੇਰੇ ਪਿੱਛੇ ਕੌਣ ਹੈ ਕਿੱਥੋਂ ਲਿਆਇਆ ਕਿਹਨੂੰ ਦੇਣਾ ਪਿੱਛੇ ਸਰਪ੍ਰਸਤੀ ਕਿਹੜੇ ਦੀ ਹੈ ਉਹ ਜਦੋਂ ਆਪਾਂ ਪੁੱਛਣ ਲੱਗ ਗਏ ਫਿਰ ਸਮਝ ਲਓ ਵੀ ਦਿਓ ਦੀ ਤੀਰ ਵੱਜਿਆ ਢਿੱਡ ਚ ਇਹ ਕਮੇਟੀਆਂ ਬਣ ਕੇ ਪਹਿਰੇ ਲੱਗਣ ਨਾਲ ਉਹ ਦਿਓ ਤੜਫਣ ਲੱਗਿਆ ਹੁਣ ਪਹਿਲਾਂ ਉਹਦੇ ਢਿੱਡ ਚ ਨਹੀਂ ਵੱਜਿਆ ਸੀਗਾ ਕਮੇਟੀਆਂ ਬਣ ਦੇ ਨਾਲ ਤੀਰ ਢਿੱਡ ਚ ਵੱਜਿਆ ਤੜਫਣਗੇ ਤੜਫੇ ਜਾਣਗੇ। ਸੋ ਮੈਂ ਉਹਨਾਂ ਨੂੰ ਦੱਸ ਦਿੰਦਾ ਵਧਾਈ ਦੇ ਨਾਂ ਉਹਨਾਂ ਨੂੰ ਜਿਨ੍ਹਾਂ ਨੇ ਇਹ ਮਹੀਨੇ ਤੋਂ ਲਗਾਤਾਰ ਲਹਿਰ ਚਲਾਈ ਹੈ
दूजी गल है जिहड़ी कुर्बानी वाली गल है, इहदे विच दो सिरां सिर लग गए। इहदे विच इक पहला फरीदकोट जिले दे विच ढिलवां पिंड दा साडा जिहड़ा पहरे ते जिहड़ा उते हमला होया ते उह जान गई आ, उहदा सिर लग्गिआ इहदे विच, ते दूजा सिर लग गया रात जसवीर सिंह सधाणे दा। सो इस करके दो सिर लग गए, इहनां दी जिहड़ी कुर्बानी है इह व्यर्थ नहीं जाणी चाहीदी। ਇਹ ਕੁਰਬਾਨੀ ਤਾਹੀ ਇਹਨਾਂ ਦੀ ਗਾਹਾਂ ਲਹਿਰ ਨੂੰ ਹੋਰ ਪਿੰਡ ਪਿੰਡ ਕਮੇਟੀਆਂ ਤਾਹੀ ਬਣਨੀਆਂ ਜੇ ਇਹਨਾਂ ਦਾ ਜਿਹੜੀ ਘਟਨਾਵਾਂ ਤੇ ਕੋਈ ਨਿਆਂ ਹੋਊਗਾ। ਸੋ ਆਪਾਂ ਨਿਆਂ ਦੀ ਖਾਤਰ ਇਹ ਧਰਨਾ ਲਾਇਆ, ਨਿਆਂ ਉਹ ਦੇ ਨਹੀਂ ਰਹੇ। ਡੀ ਐਸ ਪੀ ਦਾ ਰਵੱਈਆ ਜਿਹੜਾ ਹੈਗਾ, ਸਾਨੂੰ ਆਹ ਮੁੰਡਾ ਇੱਕ ਹੋਰ ਮੈਂ ਭੁੱਲ ਗਿਆ ਹੁਣੇ ਦੱਸ ਕੇ ਗਿਆ ਵੀ ਉਹਦਾ ਰਵੱਈਆ ਬੰਦਿਆਂ ਵਾਲਾ ਜਿਹੜਾ, ਉਹਨਾਂ ਨੂੰ ਕਮੇਟੀਆਂ ਵਾਲਿਆਂ ਤੇ ਦੁੱਖ ਅਰਥ ਆ ਰਿਹਾ, ਤਸਕਰਾਂ ਦੇ ਨਹੀਂ ਅਰਥ ਆ ਰਿਹਾ। ਉਹਨੂੰ ਉਹ ਕਹਿ ਰਿਹਾ ਹਦਾਇਤਾਂ ਕਰ ਰਿਹਾ, ਉਹਨੂੰ ਕੀ ਅਧਿਕਾਰ ਹੈ ਡੀ ਐਸ ਪੀ ਨੂੰ ਹਦਾਇਤ ਕਰਨ ਦਾ ਵੀ ਤੁਸੀਂ ਪੁੱਛ ਗਿੱਛ ਨਹੀਂ ਕਰ ਸਕਦੇ, ਤੁਸੀਂ ਤਲਾਸ਼ੀ ਨਹੀਂ ਲੈ ਸਕਦੇ। ਤੁਸੀਂ ਇਹ ਹਦਾਇਤ ਕਰ ਰਿਹਾ, ਫਿਰ ਉੱਥੇ ਖੜੇ ਕਾਹਦੀ ਖਾਤਰ ਹੈ ਜੇ ਤੁਸੀਂ ਉਹਨਾਂ ਦੀ ਪੁੱਛ ਗਿੱਛ ਹੀ ਨਹੀਂ ਕਰ ਸਕਦੇ? ਇਹ ਕਹਿੰਦਾ ਤੁਸੀਂ ਕਾਨੂੰਨ ਤੋਂ ਬਾਹਰ ਜਾ ਕੇ ਕਰ ਰਹੇ ਹੋ। ਸੋ ਇਹਦਾ ਕਾਨੂੰਨ ਮੰਨਣਗੇ ਹੁਣ ਅਸੀਂ? ਇਹ ਪੁੱਛ ਗਿੱਛ ਵੀ ਤਾਂ ਕਰਨ ਲੱਗੇ ਵੀ ਤੁਸੀਂ, ਤੁਹਾਨੂੰ ਫੜਾਏ ਸੀ ਬਿਨਾਂ ਪੁੱਛ ਗਿੱਛਾਂ ਤੋਂ, ਉਹਦਾ ਕੁਛ ਨਹੀਂ ਬਣਿਆ। ਉਦੋਂ ਬਾਅਦ ਫਿਰ ਲੋਕ ਪਾਪ ਪੁੱਛ ਗਿੱਛ ਕਰਨ ਲੱਗੇ, ਆਪ ਵੀਡੀਓ ਬਣਾਉਣ ਲੱਗੇ ਹੈ ਤਾਂ ਕਿ ਕੱਲ ਨੂੰ ਤੁਸੀਂ ਇਹ ਨਾ ਕਹਿ ਦਿਓ ਵੀ ਉਹੀ ਝੂਠਾ ਦੋਸ਼ ਲਾਤਾ ਕਿਸੇ ਤੋਂ। ਸੋ ਇਸ ਕਰਕੇ ਕਮੇਟੀਆਂ ਦਾ ਅਧਿਕਾਰ ਹੈ, ਰਹੂਗਾ ਇਹ। ਅਸੀਂ ਕੋਈ ਇਸ ਦੀ ਹਦਾਇਤ ਨਹੀਂ ਮੰਨਣ ਵਾਲੇ ਵੀ ਅਸੀਂ ਪੁੱਛ ਗਿੱਛ ਨਹੀਂ ਕਰਾਂਗੇ। ਪੁੱਛ ਨਹੀਂ, ਉਦੋਂ ਗਾਹ ਜਿਹੜੀ ਹੈਗੀ ਆ ਸੁਰੱਖਿਆ ਦੀ ਗੱਲ ਹੈ। ਸੁਰੱਖਿਆ ਕਰਨਾ ਇਹ ਡਿਊਟੀ ਪੁਲਿਸ ਦਾ ਕੰਮ ਹੈ, ਜਿਹੜੇ ਪਹਿਰੇ ਵਾਲੇ ਕਰ ਰਹੇ ਨੇ। ਕਿਸੇ ਤਸਕਰ ਨੂੰ ਨਾਕਾ ਲਾ ਕੇ ਫੜਨਾ, ਉਹਦੀ ਤਰਾਸ਼ੀ ਲੈਣੀ, ਉਹਦੀ ਪੁੱਛ ਗਿੱਛ ਕਰਨੀ, ਉਹਦੇ ਤੇ ਕੇਸ ਦਰਜ ਕਰਨਾ, ਇਹ ਕੰਮ ਕਿਹਦਾ ਹੈ? ਇਹ ਪੁਲਿਸ ਦਾ ਕੰਮ ਹੈ, ਕਰ ਰਹੀ ਹੈ ਪਬਲਿਕ। ਤੇ ਜੋ ਪੁਲਿਸ ਦਾ ਕੰਮ ਪਬਲਿਕ ਕਰ ਰਹੀ ਹੈ ਤੇ ਪਬਲਿਕ ਤੇ ਹਮਲਾ ਹੋ ਗਿਆ ਤੇ ਉਹਦੀ ਰਾਖੀ ਕਰਨਾ ਫਿਰ ਕਿਹਦਾ ਕੰਮ ਹੈ? ਜੇ ਇੱਥੇ ਇਹਨਾਂ ਦਾ ਬੰਦਾ ਮਰਿਆ ਹੁੰਦਾ ਰਾਤ, ਇਹਨਾਂ ਦੇ ਬੰਦੇ ਦੇ ਢਿੱਡ ਚ ਛੁਰੀ ਵੱਜੀ ਹੁੰਦੀ ਮੁਲਾਜ਼ਮ ਦੇ, ਫਿਰ ਇਹ ਜਿਹੜਾ ਹੁਣ ਸਾਡੇ ਨਾਲ ਵਰਤਾਓ ਕਰ ਰਿਹਾ ਕਿ ਇਹੀ ਕਰਦੇ? ਉਹਨੂੰ ਮਾਰਨ ਤਿੱਕਰ ਜਾਂਦੇ ਬੰਦੇ ਨੂੰ ਵੀ ਹੁਣੇ ਮਾਰੋ ਇਹਦਾ, ਇਹਨਾਂ ਨੇ ਉੱਥੇ ਪਹਿਰੇ ਵਾਲੇ ਤੇ ਇਹਨੇ ਹੱਥ ਚੱਕਿਆ ਇਹ। ਸੋ ਅਸੀਂ ਸਮਝਦੇ ਹਾਂ ਵੀ ਇੱਕੋ ਹੀ ਸਲੂਕ ਹੋਣਾ ਚਾਹੀਦਾ। ਪਹਿਰੀ ਸਾਡੇ ਬੰਦੇ ਜਾ ਰਹੇ ਸੀ, ਪਹਿਰੀ ਪੁਲਿਸ ਵਾਲੇ ਦਿੰਦੇ ਨੇ, ਫਿਰ ਸਾਡੇ ਨਾਲ ਵੱਖਰਾ ਸਲੂਕ ਕਿਉਂ? ਸੋ ਉਹਦੀ ਆਪਾਂ ਫੈਸਲਾ ਕੀਤਾ ਕਮੇਟੀ ਨੇ ਮੰਗਾਂ ਬਾਰੇ, ਆਪਣਾ ਪਹਿਲਾ ਜਿਹੜਾ ਆਪਣੀਆਂ ਮੰਗਾਂ ਕੀ ਹੈ ਉਹ ਸਾਫ, ਕੋਈ ਮੰਗਾਂ ਨੂੰ ਕਦੀ ਮੰਗਾਂ ਨਹੀਂ ਕੀਤੀਆਂ ਆਪਾਂ। ਪਹਿਲਾਂ ਮੰਗ ਕੀਤੀ ਹੈ ਵੀ ਉਹਨੇ ਜਾਨ ਦਿੱਤੀ ਹੈ, ਉਹ ਮਜ਼ਦੂਰ ਪਰਿਵਾਰ ਚੋਂ ਗਰੀਬ ਪਰਿਵਾਰ ਦਾ ਬੰਦਾ ਸੀ, ਪਤਾ ਸੀ ਉਹਨੂੰ ਵੀ ਜੇ ਪਹਿਰਾ ਲਾਉਣ ਦਾ ਮਤਲਬ ਹੈ ਕਿਸੇ ਵੇਲੇ ਮੇਰੀ ਜਾਨ ਵੀ ਜਾ ਸਕਦੀ ਹੈ। ਉਹਨੇ ਚੇਤਨ ਤੌਰ ਤੇ ਫੈਸਲਾ ਕੀਤਾ ਵੀ ਜਾਨ ਜਾਂਦੀ ਹੈ ਤੇ ਜਾਨ ਦੇ। ਜਿਹੜਾ ਬੰਦਾ ਚੇਤਨ ਤੌਰ ਤੇ ਕਿਸੇ ਪਬਲਿਕ ਦੇ ਹਿੱਤਾਂ ਦੀ ਖਾਤਰ ਆਪਣੀ ਜਾਨ ਦੇਣ ਦਾ ਫੈਸਲਾ ਕਰਦਾ, ਉਹ ਸਾਡਾ ਸਭ ਤੋਂ ਸਨਮਾਨਯੋਗ ਹੁੰਦਾ, ਸਾਡਾ ਸਰਮੌਰ ਹੁੰਦਾ। ਸੋ ਉਹਨੂੰ ਸਨਮਾਨ ਦੇਣਾ, ਉਹ ਪਰਿਵਾਰ ਸਾਡਾ ਪਰਿਵਾਰ ਬਣ ਜਾਂਦਾ। ਉਦੋਂ ਬਾਅਦ ਉਹਦਾ ਇਕੱਲੇ ਦਾ ਵੀ ਰਹਿੰਦਾ। ਇਸ ਕਰਕੇ ਅਸੀਂ ਪਰਿਵਾਰ ਦੀ ਖਾਤਰ ਮੰਗ ਕੀਤੀ ਹੈ। ਅਸੀਂ ਮੰਗ ਕੀਤੀ ਸੀ ਵੀ ਜਿਵੇਂ ਤੁਸੀਂ ਪੁਲਿਸ ਪੈਟਰਨ ਤੇ ਬੇਸ ਤੇ ਐਕਸਗਰੇਸੀਆ ਗ੍ਰਾਂਟ ਤੇ ਇੱਕ ਪਰਿਵਾਰ ਦੇ ਜੀ ਨੂੰ ਨੌਕਰੀ ਦਿੰਦੇ ਹੋ, ਜਿਵੇਂ ਮੁਲਾਜ਼ਮ ਜੇ ਕੋਈ ਡਿਊਟੀ ਦੌਰਾਨ ਮਰ ਜਾਏ ਉਹਨੂੰ ਐਕਸਗਰੇਸੀਆ ਗ੍ਰਾਂਟ ਹੁੰਦੀ ਹੈ, ਉਹ ਦੱਸ ਦੇਣਗੇ ਵੀ ਕਿੰਨੀ ਗ੍ਰਾਂਟ ਹੁੰਦੀ ਹੈ। ਉਹ ਮੇਰਾ ਖਿਆਲ 5-7 ਲੱਖ ਨੀ, 50-60 ਲੱਖ ਕਰੋੜ ਦੇ ਲਗਭਗ ਹੁੰਦੇ ਆ। ਸੈਕੰਡ, ਉਹਦਾ ਪਰਿਵਾਰ ਦੇ ਜੀ ਨੂੰ ਨੌਕਰੀ ਹੁੰਦੀ ਹੈ, ਤੇ ਜਿਹੜੇ ਬੰਦੇ ਨੇ ਮਾਰਿਆ ਹੁੰਦਾ ਉਹਨਾਂ ਨੂੰ ਫਾਹੇ ਦੀ ਸਖ਼ਤ ਤੋਂ ਸਖ਼ਤ ਫਾਹੇ ਟਿਕਟ ਦੀ ਸਜ਼ਾ ਦਾ ਹੁੰਦਾ, 3 ਹੁੰਦੀਆਂ ਨੇ ਉਹਦੇ ਚ। ਅਸੀਂ ਤਾਂ ਮੰਗ ਕੀਤੀ ਸੀ ਵੀ 3 ਸਾਡੇ ਬੰਦੇ ਨੂੰ ਵੀ ਦਿਓ, ਪੁਲਿਸ ਪੈਟਰਨ ਤੇ ਐਕਸਗਰੇਸੀਆ ਗ੍ਰਾਂਟ, ਉਹਦਾ ਪਰਿਵਾਰ ਦਾ ਜਿੰਨਾ ਉਹਦਾ ਕਰਜ਼ਾ ਵਗੈਰਾ ਹੈਗਾ ਉਹਦਾ ਖਾਤਮਾ, ਉਹਦੇ ਪਰਿਵਾਰ ਦਾ ਜੇ ਕੋਈ ਬਾਲਗ ਇਹੋ ਜਿਹੇ ਨਹੀਂ ਬਾਲਗ ਹੋਇਆ ਉਹਦੀ ਨੌਕਰੀ ਦਾ ਤੁਸੀਂ ਅੱਜ ਐਲਾਨ ਕਰ ਦਿਓ, ਜਿੱਦੇ ਬਾਲਗ ਹੋ ਗਿਆ ਉੱਥੇ ਜੁਆਇਨ ਕਰ ਲੂਗਾ ਉਹ। ਪਹਿਲਾਂ ਵੀ ਐ ਨੀ ਬੰਦਾ ਜਿੱਦੇ ਜੁਆਇਨ ਕਰਨਾ ਉਦਾਂ ਹੀ ਉਹਦੀ ਅਪੁਆਇੰਟਮੈਂਟ ਲੈਟਰ ਹੁੰਦਾ, ਪਹਿਲਾਂ ਵੀ ਆ ਜਾਂਦਾ ਵੀ ਜਿੱਦੇ ਇਹ ਬਾਲਗ ਹੋ ਗਿਆ ਉਸ ਦਿਨ ਉਹ ਜੁਆਇਨ ਕਰ ਲੂ। ਸੋ ਇਹੀ ਮੰਗ ਕੀਤੀ ਉਹਦੇ ਪਰਿਵਾਰ ਦਾ, ਉਹਦਾ ਬੱਚਾ ਜਿਹੜਾ ਇੱਕੋ ਇੱਕ।